ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਪੁਰਤਗਾਲ ਨੈਸ਼ਨੈਲਿਟੀ ਦੇ ਹਵਾਲੇ ਨਾਲ ਅੱਜ ਆਪਾਂ ਗੱਲ ਕਰਾਂਗੇ, ਕਿਉਂਕਿ ਸਭ ਤੋਂ ਵੱਡਾ ਜਿਹੜੀ ਚਿੰਤਾ ਦਾ ਕਾਰਨ ਆ, ਚਾਹੇ ਜਿਹੜੇ TRC ਦੀ ਉਡੀਕ ਪਹਿਲੀ ਦੀ ਕਰ ਰਹੇ ਆ ਜਾਂ ਦੂਜੀ ਰਿਨਿਊ ਵਾਲੇ ਆ, ਸਾਰਿਆਂ ਲਈ ਚਿੰਤਾ ਦਾ ਕਾਰਨ ਆ। ਕਿਉਂਕਿ ਬਹੁਤ ਸਾਰੇ ਲੋਕ ਵੈਸੇ ਵੀ ਸਿਟੀਜ਼ਨਸ਼ਿਪ ਅਪਲਾਈ ਜਿਹੜੇ ਕਰਨ ਦੇ ਲਾਗੇ ਪਹੁੰਚ ਚੁੱਕੇ ਜਾਂ ਕਰ ਚੁੱਕੇ ਆ। ਸੋ ਨਵਾਂ ਲਾ ਇਹ ਲਾਗੂ ਹੋਏਗਾ ਕਿ ਕੋਰਟ ਨੇ ਇਸ ਨੂੰ ਬਲੌਕ ਕਰਦਾ ਜਾਂ ਇਸ ਦੇ ਕੀ ਪ੍ਰਭਾਵ ਹੋ ਸਕਦੇ ਆ, ਤੇ ਕੋਰਟ ਇਸ ਨੂੰ ਲਾਗੂ ਕਰ ਸਕਦੀ ਹੈ ਜਾਂ ਨਹੀਂ। ਤਾਂ ਉਹਦੇ ਬਾਰੇ ਗੱਲ ਕਰਾਂਗੇ, ਕਿਉਂਕਿ ਬਹੁਤ ਵੱਖ-ਵੱਖ ਪਲੇਟਫਾਰਮ ਤੇ ਅਲੱਗ-ਅਲੱਗ ਗੱਲਾਂ ਹੋ ਰਹੀਆਂ। ਪਰ ਅੱਜ ਦੀ ਜਿਹੜੀ ਕਨਸਟੀਟਿਊਸ਼ਨ ਕੋਰਟ ਦੀ ਜਿਹੜੀ ਸਟੇਟਮੈਂਟ ਆ, ਆਪਾਂ ਉਹਦੇ ਬਾਰੇ ਗੱਲ ਕਰਨੀ ਆ। ਸੋ ਧਿਆਨ ਨਾਲ ਵੀਡੀਓ ਨੂੰ ਅੰਤ ਤੱਕ ਦੇਖਿਓ, ਕਿਉਂਕਿ ਬਹੁਤ ਲਾਹੇਵੰਦ ਹੋਣ ਜਾ ਰਹੀ ਹੈ। ਸੋ ਦੋਸਤੋ, ਜਿਵੇਂ ਤੁਸੀਂ ਜਾਣਦੇ ਆ, ਪੁਰਤਗਾਲ ਨੈਸ਼ਨੈਲਿਟੀ ਲਾਅ ਜਿਹੜਾ ਪਿਛਲੇ ਵੋਟਾਂ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਜਦ ਦੀ ਫਾਈਲ ਲੌਗ ਤੁਸੀਂ ਕਰਾਈ ਉਦੋਂ ਤੋਂ 5 ਸਾਲ ਜਿਹੜੇ ਆ ਕਾਊਂਟ ਹੁੰਦੇ ਸੀ। ਤੇ ਬਹੁਤ ਸਾਰੇ ਜਿਹੜੇ ਮੇਰੇ ਤੋਂ ਪਹਿਲਾਂ ਆਏ ਆ, ਕਿਉਂਕਿ ਉਹਨਾਂ ਨੂੰ TRC ਮਿਲ ਚੁੱਕੀ ਸੀ ਤੇ ਉਹ ਆਪਣਾ ਪਾਸਪੋਰਟ ਅਪਲਾਈ ਕਰਕੇ ਲੈ ਵੀ ਚੁੱਕੇ ਆ ਮੇਰੇ ਤੋਂ 2-2 ਸਾਲ ਪਹਿਲਾਂ ਆਏ ਹੋਏ ਬੰਦੇ ਵੀ। ਪਰ ਹੁਣ ਜਿਹੜੀ ਇਹ ਸਰਕਾਰ ਵਾ, ਇਹ ਕਹਿੰਦੇ ਕਿ ਅਸੀਂ ਫਾਈਲ ਲੌਕ ਤੋਂ ਨਹੀਂ ਕਰਨਾ, ਅਸੀਂ ਕਰਨਾ ਵਾ ਬੰਦਾ ਪਹਿਲਾਂ ਰੈਜ਼ੀਡੈਂਸ ਕਾਰਡ ਕੰਟੀਨਿਊ ਸਟੇ ਕਰੇ ਪੁਰਤਗਾਲ 'ਚ 5 ਸਾਲ, ਉਸ ਤੋਂ ਬਾਅਦ ਲੌਂਗ ਟਰਮ ਰੈਜ਼ੀਡੈਂਸ ਕਾਰਡ ਲਵੇ 10 ਸਾਲ ਜਦੋਂ ਇਹਨੂੰ ਰਹਿੰਦੇ ਨੂੰ ਹੋ ਗਏ, ਉਸ ਤੋਂ ਬਾਅਦ ਕਰੇਗਾ। ਜਦ ਕਿ ਇਹ ਪ੍ਰੋਸੈਸ ਜਿਹੜਾ ਵਾ ਘੱਟੋ ਘੱਟ 13 ਤੋਂ 18 ਸਾਲ ਤੱਕ ਜਿਹੜਾ ਵਾ ਇਹ ਬੰਦੇ ਨੂੰ ਨੈਸ਼ਨੈਲਿਟੀ ਲੈਣ ਨੂੰ ਲੱਗ ਜਾਣੇ। ਜੋ ਕਨਸਟੀਟਿਊਸ਼ਨ ਕੋਰਟ ਨੇ ਸਭ ਤੋਂ ਵੱਡਾ ਆਬਜੈਕਸ਼ਨ ਇਹੀ ਲਾਇਆ ਕਿ ਇਹ ਅਨਲਾਫੁਲ ਅਨਜਸਟਿਸ ਜਿਹੜਾ ਲਾ ਵਾ, ਇਹਦੀ ਕੋਈ ਤੁੱਕ ਨਹੀਂ ਬਣਦੀ। ਕਿਉਂਕਿ ਕੋਰਟ ਨੇ ਪਹਿਲਾਂ ਵੀ ਰਿਵਿਊ ਕਰਨ ਨੂੰ ਵਾਪਸ ਪਾਰਲੀਮੈਂਟ ਭੇਜਿਆ ਸੀ ਤੇ ਇਸ ਲਾ ਦੀ ਕਹਿੰਦੇ ਕੋਈ ਟੈਕਨੀਕਲ ਇਹਨਾਂ ਨੇ ਜਿਹੜੀਆਂ ਹੁੰਦੀਆਂ ਵਾ ਰਿਕੁਆਇਰਮੈਂਟਸ ਉਹ ਪੂਰੀਆਂ ਨਹੀਂ ਕੀਤੀਆਂ, ਇਸ ਨੂੰ ਗੌਰਤਲਬ ਨਹੀਂ ਕੀਤਾ, ਸਿੱਧਾ ਵੈਸੇ ਹੀ ਫਰੇਮਵਰਕ ਬਣਾ ਕੇ ਥੋਪਣ ਦੀ ਕੋਸ਼ਿਸ਼ ਕੀਤੀ ਹੈ ਮਾਈਗ੍ਰੈਂਟਸ ਤੇ। ਉਸ ਤੋਂ ਦੂਸਰਾ ਜਿਹੜਾ ਪੁਆਇੰਟ ਕਨਸਟੀਟਿਊਸ਼ਨ ਕੋਰਟ ਨੇ ਰੱਖਿਆ ਕਿ ਇਹ ਜਿਹੜਾ ਬੰਦੇ ਹੁਣ 3-3 4-4 ਸਾਲ ਜਿਹੜੇ ਉਡੀਕ ਕਰ ਰਹੇ TRC ਦੀ, ਤੇ ਜਿਹੜੇ ਆਲਰੇਡੀ ਸਿਸਟਮ 'ਚ ਆ ਸਿਟੀਜ਼ਨਸ਼ਿਪ ਲੈਣ ਦੇ ਲਾਗੇ ਆ, ਤੇ ਉਹਨਾਂ ਵਾਸਤੇ ਇਹ ਨੀਰੀ ਅਨਜਸਟਿਸ ਹੋਏਗੀ। ਤੀਜਾ ਉਹਨਾਂ ਨੇ ਕਿਹਾ ਕਿ ਜਿਹੜੇ ਗੋਲਡਨ ਵੀਜ਼ਾ ਜਾਂ ਫੈਮਿਲੀ ਰੀਯੂਨੀਫਿਕੇਸ਼ਨ ਦਾ ਤੁਸੀਂ ਲਾਤਾ ਕਿ ਆਪਣੇ ਟੱਬਰ ਨੂੰ ਨਹੀਂ ਮੰਗਾ ਸਕਦੇ, ਉਹਨਾਂ ਦੀਆਂ ਰਿਕੁਆਇਰਮੈਂਟ ਤੁਸੀਂ ਵਧਾਤੀਆਂ, ਸਟ੍ਰਿਕਨੈਸ ਕਰਤੀਆਂ, ਉਹ ਵੀ ਟੋਟਲੀ ਅਨਜਸਟਿਸ ਆ, ਅਨਲਾਫੁਲ ਆ, ਜਿਹਦੇ ਕਰਕੇ ਇਹ ਲਾ ਰਿਵੋਕ ਹੋ ਗਿਆ। ਹੁਣ ਸਿੱਟੇ ਦੇ ਜਿਹੜੇ ਆ ਬਹੁਤ ਸਾਰੇ ਨਿਕਲ ਸਕਦੇ। ਪਹਿਲਾਂ ਇਹ ਹੋ ਸਕਦਾ ਕਿ ਇਸ ਨੂੰ ਕੋਰਟ ਦੁਬਾਰਾ ਰਿਵਿਊ ਲਈ ਵੀ ਭੇਜ ਸਕਦੀ ਹੈ ਪਾਰਲੀਮੈਂਟ ਵਿੱਚ ਕਿ ਇਸ ਨੂੰ ਰਿਵਿਊ ਕਰੋ। ਦੂਸਰਾ ਜਿਹੜਾ ਕੋਰਟ ਵੱਲੋਂ ਫੈਸਲਾ ਲਿਆ ਜਾ ਸਕਦਾ, ਪ੍ਰੈਜ਼ੀਡੈਂਟ ਤੇ ਛੱਡ ਦਿੱਤਾ ਜਾਏਗਾ ਕਿ ਭਾਈ ਇਹਨੂੰ ਸਾਈਨ ਕਰ ਦੇ ਜਾਂ ਕੈਂਸਲ ਕਰ ਦੇ। ਤੀਜਾ, ਇਹ ਆਪਣਾ ਪਾਰਲੀਮੈਂਟ ਨੂੰ ਜਾਂ ਮੌਜੂਦਾ ਗੌਰਮੈਂਟ ਨੂੰ ਜਿਹੜੀ ਕੋਰਟ ਆ ਦੱਸ ਸਕਦੀ ਹੈ ਕਿ ਆਹ ਜਿਹੜੀਆਂ ਕੁਝ ਚੀਜ਼ਾਂ ਵਾ ਜਿਹੜੀਆਂ ਆਪਾਂ ਹੁਣ ਪਹਿਲਾਂ ਡਿਸਕਸ ਕਰ ਚੁੱਕੇ ਹਾਂ, ਇਹ ਸਹੀ ਨਹੀਂ ਆ, ਇਸ ਨੂੰ ਥੋੜਾ ਟੈਕਨੀਕਲੀ ਜਾਂ ਲਾਫੁਲੀ ਇਸ ਨੂੰ ਇੰਪਲੀਮੈਂਟ ਕਰਨ ਵਾਸਤੇ ਦੁਬਾਰਾ ਰਿਵਿਊ ਕਰੋ, ਤੇ ਉਹ ਲਾ ਦੁਬਾਰਾ ਵੀ ਵੋਟਾਂ ਪੈਣ ਲਈ ਪਾਰਲੀਮੈਂਟ ਜਾ ਸਕਦਾ। ਪਰ ਜੇ ਹੁਣ ਆਪਾਂ ਕਹਿ ਦਈਏ ਕਿ ਟੋਟਲੀ ਇਹ ਕੈਂਸਲ ਹੋ ਗਿਆ, ਦੁਬਾਰਾ ਨਹੀਂ ਆਏਗਾ, ਕਿਉਂਕਿ ਚੇਗਾ ਤੁਹਾਨੂੰ ਪਤਾ ਬੰਦਾ ਬੜਾ ਉਹ ਕੱਬਾ ਵਾ, ਤੇ ਉਹਨੂੰ ਪੁਰਤਗਾਲ ਇਕਨੋਮੀ ਜਾਂ ਹੋਰ ਮੁੱਦਿਆਂ ਤੇ ਗੱਲ ਕਰਨ ਦੀ ਬਜਾਏ, ਹਾਊਸਿੰਗ ਦਾ ਇਹਨਾਂ ਕ੍ਰਾਈਸਿਸ ਦਾ, ਜੌਬ ਦਾ ਇਹਨਾਂ ਕ੍ਰਾਈਸਿਸ ਦਾ, ਉਹਦੀ ਬਜਾਏ ਮਾਈਗ੍ਰੈਂਟ ਦਾ ਮੁੱਦਾ ਚੁੱਕ ਕੇ ਸਿਰਫ ਉਹਦੇ ਸਹਾਰੇ ਇਹ ਪੁਰਤਗਾਲ ਆਉਣ ਵਾਲੀਆਂ ਵੋਟਾਂ ਲਈ PM ਦੀ ਕੁਰਸੀ ਤੱਕ ਪਹੁੰਚਣਾ ਚਾਹੁੰਦਾ। ਸੋ ਇਸ ਕਰਕੇ ਲੱਗਦਾ ਨਹੀਂ ਹੈ ਇੰਨਾ ਮੁਸ਼ਕਿਲ ਨਾਲ ਇਹ ਜਿਹੜਾ ਹੋਏਗਾ, ਪਰ 25 ਤੋਂ 30 ਦਿਨ ਦੇ ਵਿੱਚ ਜਿਹੜਾ ਨਿਰਣੇ ਫਾਈਨਲ ਹੋ ਜਾਏਗਾ ਕਿ ਇਹ ਲਾ ਦੁਬਾਰਾ ਜਿਹੜਾ ਵਾ ਰਿਵਿਊ ਲਈ ਪਾਰਲੀਮੈਂਟ ਭੇਜਿਆ ਜਾਏਗਾ ਜਾਂ ਪ੍ਰੈਜ਼ੀਡੈਂਟ ਇਸ ਨੂੰ ਟੋਟਲੀ ਜਿਹੜਾ ਵਾ ਹਮੇਸ਼ਾ ਵਾਸਤੇ ਬਲੌਕ ਤੇ ਕੈਂਸਲ ਕਰ ਦੇਣਗੇ। ਸੋ ਫਿਲਹਾਲ ਤੁਸੀਂ ਸੁੱਖ ਦਾ ਸਾਹ ਲੈ ਸਕਦੇ ਆ। ਜਿਹੜੇ ਵੀਰ ਭੈਣ ਭਰਾ ਆਪਣਾ ਪਾਸਪੋਰਟ ਦੇ ਲਾਗੇ ਨੇ, ਸਿਟੀਜ਼ਨਸ਼ਿਪ ਅਪਲਾਈ ਕਰਨ ਦੇ ਲਾਗੇ ਨੇ ਤੇ ਜਾਂ ਹੋ ਚੁੱਕੇ ਨੇ, ਤਾਂ ਜਲਦ ਤੋਂ ਜਲਦ ਆਪਣਾ ਸਿਟੀਜ਼ਨਸ਼ਿਪ ਵਾਸਤੇ ਡੈਕਲੇਰੇਸ਼ਨ ਵਕੀਲ ਰਾਹੀਂ ਲਓ ਐਮਾਤੋ ਤੇ ਅਪਲਾਈ ਕਰ ਦਿਓ ਪਾਸਪੋਰਟ, ਕਿਉਂਕਿ ਰੈੱਡ ਪਾਸਪੋਰਟ ਦੀ ਪਾਵਰ ਵੀ ਅਲੱਗ ਹੈ। 191 ਜਿਹੜੇ ਮੁਲਕ ਆ ਤੁਹਾਡੀ ਜੇਬ ਵਿੱਚ ਹੋਣੇ ਆ, ਬਿਨਾਂ ਵੀਜ਼ਾ ਲਏ ਟਿਕਟ ਲਓ ਤੇ ਚੜ੍ਹ ਜਾਓ। ਸੋ ਪੁਰਤਗਾਲ ਤਾਂ ਹੀ ਲੋਕੀ ਜਾਂਦੇ ਆ ਕਿ ਇਹ ਸਭ ਤੋਂ ਵਰਲਡ ਵਿੱਚ ਇੱਕ ਸੌਖਾ ਜਿਹੜਾ ਤਰੀਕਾ ਵਾ ਪਾਸਪੋਰਟ ਲੈਣ ਦਾ। ਬਾਕੀ ਚਾਹੇ ਤੁਸੀਂ ਇੰਗਲੈਂਡ, UK, ਅਮਰੀਕਾ, ਕਿਤੇ ਵੀ ਨਿਊਜ਼ੀਲੈਂਡ ਚਲ ਜਾਓ, ਹੀਲਾਂ ਨਿਕਲ ਜਾਣੀਆਂ ਪਾਸਪੋਰਟ ਲੈਣ ਨੂੰ। ਪਾਸਪੋਰਟ ਤਾਂ ਦੂਰ ਦੀ ਗੱਲ ਆ, PR ਲੈਣ ਤੱਕ ਹੀਲਾਂ ਨਿਕਲ ਜਾਂਦੀਆਂ। ਸੋ ਕੋਸ਼ਿਸ਼ ਕਰੋ, ਰੱਬ ਅੱਗੇ ਦੁਆ ਕਰੋ, ਵਾਹਿਗੁਰੂ ਮਿਹਰ ਕਰੇ, ਸਭ ਦੇ TRC ਮਿਲਣ, ਸਭ ਦੀਆਂ ਰਿਨਿਊ ਹੋਣ, ਤੇ ਜਿਹੜਾ ਲਾ ਵਾ ਇਹ ਦੁਬਾਰਾ ਨਾ ਕੋਈ ਇਹੋ ਜਿਹਾ ਕੋਈ ਦੇਖਣ ਨੂੰ ਮਿਲੇ ਤੇ 5 ਸਾਲ ਦੇ ਰਹਿ ਜੇ। ਸੋ ਇਹ ਮੈਂ ਸੋਚਿਆ ਜਾਣਕਾਰੀ ਸਾਨੂੰ ਸਾਂਝੀ ਕਰਾਂ। ਇਸ ਨੂੰ ਦਬ ਕੇ ਸ਼ੇਅਰ ਕਰ ਦਿਓ, ਲਾਈਕ ਕਮੈਂਟ ਕਰਨਾ। ਮਿਲਦਾ ਅਗਲੀ ਵੀਡੀਓ, ਤਦ ਤੱਕ ਲਈ ਰੱਬ ਰੱਖ।